ਜੇਕਰ ਤੁਸੀਂ ਵੀ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਇਹ ਖਬਰ ਜ਼ਰਾ ਧਿਆਨ ਨਾਲ ਸੁਣਨਾ ਕਿਉਂਕਿ ਸਰਾਫਾ ਬਾਜ਼ਾਰ ਮੁਤਾਬਕ ਸੋਨੇ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਦਰਜ ਦੇਖਣ ਨੂੰ ਮਿਲੀ ਹੈ। ਉੱਥੇ ਹੀ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਗਿਰਾਵਟ ਹੋਈ ਹੈ। ਦੱਸ ਦਈਏ ਕਿ ਸੋਨੇ ਦੀ ਕੀਮਤ 1008 ਰੁਪਏ ਘੱਟ ਹੋਈ ਜਦਕਿ ਚਾਂਦੀ ਦੀ ਕੀਮਤ 992 ਰੁਪਏ ਘਟੀ ਹੈ। ਸਰਾਫਾ ਬਾਜ਼ਾਰ ਮੁਤਾਬਕ ਸੋਨੇ ਦੀ ਕੀਮਤ ਦੇ ਵਿੱਚ ਹੁਣ ਜੋ ਕਮੀ ਆਈ ਹੈ ਉਸ ਤੋਂ ਬਾਅਦ ਸੋਨੇ ਦੀ ਕੀਮਤ 70,905 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ। 7 ਜੂਨ 2024 ਦੀ ਸ਼ਾਮ ਦੀ ਸੋਨੇ ਦੀ ਕੀਮਤ ਦੇ ਮੁਕਾਬਲੇ 1008 ਰੁਪਏ ਦੀ ਕਮੀ ਆਈ ਹੈ। ਚਾਂਦੀ ਦੀ ਕੀਮਤ ਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੀ ਹੈ। ਚਾਂਦੀ ਦੀ ਕੀਮਤ 88,543 ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਹੈ। ਰਾਸ਼ਟਰੀ ਪੱਧਰ ਤੇ 999 ਸ਼ੁੱਧਤਾ ਵਾਲੀ ਚਾਂਦੀ ਦੀ ਕੀਮਤ 7 ਜੂਨ ਤੋਂ 992 ਰੁਪਏ ਘੱਟ ਗਈ ਹੈ। IBGA ਦੇ ਅਨੁਸਾਰ ਇਸ ਸਾਲ ਹੁਣ ਤੱਕ ਸੋਨੇ ਦੀਆਂ ਕੀਮਤਾਂ ਦੇ ਵਿੱਚ 7,553 ਰੁਪਏ ਦਾ ਵਾਧਾ ਹੋਇਆ ਹੈ। 1 ਜਨਵਰੀ ਨੂੰ ਸੋਨੇ ਦੀ ਕੀਮਤ 63,332 ਰੁਪਏ ਸੀ ਜੋ ਕਿ ਹੁਣ 70,905 ਰੁਪਏ ਪ੍ਰਤੀ 10 ਗ੍ਰਾਮ ਤੇ ਪਹੁੰਚ ਗਈ ਹੈ। ਉੱਥੇ ਹੀ 1 ਕਿਲੋ ਚਾਂਦੀ ਦੀ ਕੀਮਤ 73,395 ਰੁਪਏ ਤੋਂ ਵੱਧ ਕੇ 88,543 ਰੁਪਏ ਤੱਕ ਪਹੁੰਚ ਗਈ ਹੈ। ਵੱਡੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ 65,850 ਰੁਪਏ ਹੈ ਤਾਂ ਉੱਥੇ ਮੁੰਬਈ ਦੇ ਵਿੱਚ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ 65,700 ਰੁਪਏ ਹੈ। ਇਹਨਾਂ ਨੇ ਕਲਕੱਤਾ ਦੇ ਵਿੱਚ 10 ਗ੍ਰਾਮ 22 ਕੈਰਟ ਗੋਲਡ ਰਿਪੀਟ ਕਰ ਰਹੀ ਹਾਂ ਇਸ ਲਈ ਕਲਕੱਤਾ ਦੇ ਵਿੱਚ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ ਜਿਹੜੀ ਹੈ ਉਹ 65,700 ਰੁਪਏ ਹੈ ਔਰ ਚੇਨਈ ਦੇ ਵਿੱਚ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ ਇਸ ਸਮੇਂ 66,300 ਰੁਪਏ ਹੈ। ਭੋਪਾਲ ਦੀ ਗੱਲ ਕਰੀਏ ਤਾਂ ਭੋਪਾਲ ਦੇ ਵਿੱਚ ਇਸ ਸਮੇਂ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ 65,750 ਰੁਪਏ ਦਰਜ ਕੀਤੀ ਗਈ ਹੈ। ਜੇ ਤੁਸੀਂ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਗੁੱਤੋ ਗਲਾ ਤੇ ਜ਼ਰਾ ਗੌਰ ਕਰਨਾ। ਸਭ ਤੋਂ ਪਹਿਲੀ ਗੱਲ ਕਿ ਸਰਟੀਫਾਈਡ ਸੋਨਾ ਹੀ ਖਰੀਦੋ। ਹਮੇਸ਼ਾ BIS ਦਾ ਹਾਲਮਾਰਕ ਲੱਗਿਆ ਹੋਇਆ ਸਰਟੀਫਾਈਡ ਸੋਨਾ ਹੀ ਖਰੀਦੋ। ਨਵੇਂ ਨਿਯਮਾਂ ਦੇ ਮੁਤਾਬਿਕ 1 ਅਪ੍ਰੈਲ ਤੋਂ 6 ਡਿਜਿਟ ਵਾਲੇ ਹਾਲਮਾਰਕਿੰਗ ਤੋਂ ਬਿਨਾਂ ਸੋਨਾ ਨਹੀਂ ਵਿਕੇਗਾ। ਜਿਵੇਂ ਆਧਾਰ ਕਾਰਡ ਤੇ 12 ਅੰਕਾਂ ਦਾ ਕੋਡ ਹੁੰਦਾ ਹੈ ਉਸੇ ਤਰੀਕੇ ਨਾਲ ਸੋਨੇ ਤੇ ਵੀ 6 ਅੰਕਾਂ ਦਾ ਹਾਲਮਾਰਕ ਕੋਡ ਹੁੰਦਾ ਹੈ ਔਰ AHUID ਦੇ ਵੱਲੋਂ ਨਿਰਧਾਰਿਤ ਕੀਤਾ ਗਿਆ ਹੈ ਕਿ ਇਸ ਹਾਲਮਾਰਕ ਤੋਂ ਬਿਨਾਂ ਸੋਨਾ ਨਹੀਂ ਵਿਕੇਗਾ। ਦੂਸਰੀ ਸਭ ਤੋਂ ਅਹਿਮ ਗੱਲ ਇਹ ਹੈ ਕਿ ਕੀਮਤ ਕ੍ਰੋਸ ਚੈੱਕ ਕਰੋ। ਸੋਨੇ ਦਾ ਸਹੀ ਵਜਨ ਅਤੇ ਖਰੀਦਣ ਤੋਂ ਪਹਿਲਾਂ ਉਸਦੀ ਕੀਮਤ ਜਿਹੜੀ ਹੈ ਕ੍ਰੋਸ ਚੈੱਕ ਕਰੋ ਤਾਂ ਜੋ ਤੁਹਾਨੂੰ ਸੋਨਾ ਵੇਚਣ ਦੇ ਵਿੱਚ ਕੋਈ ਦਿੱਕਤ ਨਾ ਆਵੇ। 24 ਕੈਰਟ ਸੋਨੇ ਨੂੰ ਸਭ ਤੋਂ ਵੱਧ ਸ਼ੁੱਧ ਸੋਨਾ ਮੰਨਿਆ ਗਿਆ ਹੈ ਪਰ ਇਸ ਨਾਲ ਗਹਿਣੇ ਨਹੀਂ ਬਣਦੇ ਕਿਉਂਕਿ ਉਹ ਬੇਹੱਦ ਹੀ ਮੁਲਾਇਮ ਹੁੰਦਾ ਹੈ। ਆਮ ਤੌਰ ਤੇ ਲੋਕ 22 ਕੈਰਟ ਜਾਂ ਇਸ ਤੋਂ ਘੱਟ ਕੈਰਟ ਵਾਲੇ ਸੋਨੇ ਦਾ ਇਸਤੇਮਾਲ ਕਰਦੇ ਨੇ। ਜੇਕਰ ਤੁਸੀਂ ਵੀ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਇਹ ਖਬਰ ਜ਼ਰਾ ਧਿਆਨ ਨਾਲ ਸੁਣਨਾ ਕਿਉਂਕਿ ਸਰਾਫਾ ਬਾਜ਼ਾਰ ਮੁਤਾਬਕ ਸੋਨੇ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਦਰਜ ਦੇਖਣ ਨੂੰ ਮਿਲੀ ਹੈ। ਉੱਥੇ ਹੀ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਗਿਰਾਵਟ ਹੋਈ ਹੈ। ਦੱਸ ਦਈਏ ਕਿ ਸੋਨੇ ਦੀ ਕੀਮਤ 1008 ਰੁਪਏ ਘੱਟ ਹੋਈ ਜਦਕਿ ਚਾਂਦੀ ਦੀ ਕੀਮਤ 992 ਰੁਪਏ ਘਟੀ ਹੈ। ਸਰਾਫਾ ਬਾਜ਼ਾਰ ਮੁਤਾਬਕ ਸੋਨੇ ਦੀ ਕੀਮਤ ਦੇ ਵਿੱਚ ਹੁਣ ਜੋ ਕਮੀ ਆਈ ਹੈ ਉਸ ਤੋਂ ਬਾਅਦ ਸੋਨੇ ਦੀ ਕੀਮਤ 70,905 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ। 7 ਜੂਨ 2024 ਦੀ ਸ਼ਾਮ ਦੀ ਸੋਨੇ ਦੀ ਕੀਮਤ ਦੇ ਮੁਕਾਬਲੇ 1008 ਰੁਪਏ ਦੀ ਕਮੀ ਆਈ ਹੈ। ਚਾਂਦੀ ਦੀ ਕੀਮਤ ਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲੀ ਹੈ। ਚਾਂਦੀ ਦੀ ਕੀਮਤ 88,543 ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਹੈ। ਰਾਸ਼ਟਰੀ ਪੱਧਰ ਤੇ 999 ਸ਼ੁੱਧਤਾ ਵਾਲੀ ਚਾਂਦੀ ਦੀ ਕੀਮਤ 7 ਜੂਨ ਤੋਂ 992 ਰੁਪਏ ਘੱਟ ਗਈ ਹੈ। IBGA ਦੇ ਅਨੁਸਾਰ ਇਸ ਸਾਲ ਹੁਣ ਤੱਕ ਸੋਨੇ ਦੀਆਂ ਕੀਮਤਾਂ ਦੇ ਵਿੱਚ 7,553 ਰੁਪਏ ਦਾ ਵਾਧਾ ਹੋਇਆ ਹੈ। 1 ਜਨਵਰੀ ਨੂੰ ਸੋਨੇ ਦੀ ਕੀਮਤ 63,332 ਰੁਪਏ ਸੀ ਜੋ ਕਿ ਹੁਣ 70,905 ਰੁਪਏ ਪ੍ਰਤੀ 10 ਗ੍ਰਾਮ ਤੇ ਪਹੁੰਚ ਗਈ ਹੈ। ਉੱਥੇ ਹੀ 1 ਕਿਲੋ ਚਾਂਦੀ ਦੀ ਕੀਮਤ 73,395 ਰੁਪਏ ਤੋਂ ਵੱਧ ਕੇ 88,543 ਰੁਪਏ ਤੱਕ ਪਹੁੰਚ ਗਈ ਹੈ। ਵੱਡੇ ਸ਼ਹਿਰਾਂ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ 65,850 ਰੁਪਏ ਹੈ ਤਾਂ ਉੱਥੇ ਮੁੰਬਈ ਦੇ ਵਿੱਚ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ 65,700 ਰੁਪਏ ਹੈ। ਇਹਨਾਂ ਨੇ ਕਲਕੱਤਾ ਦੇ ਵਿੱਚ 10 ਗ੍ਰਾਮ 22 ਕੈਰਟ ਗੋਲਡ ਰਿਪੀਟ ਕਰ ਰਹੀ ਹਾਂ ਇਸ ਲਈ ਕਲਕੱਤਾ ਦੇ ਵਿੱਚ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ ਜਿਹੜੀ ਹੈ ਉਹ 65,700 ਰੁਪਏ ਹੈ ਔਰ ਚੇਨਈ ਦੇ ਵਿੱਚ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ ਇਸ ਸਮੇਂ 66,300 ਰੁਪਏ ਹੈ। ਭੋਪਾਲ ਦੀ ਗੱਲ ਕਰੀਏ ਤਾਂ ਭੋਪਾਲ ਦੇ ਵਿੱਚ ਇਸ ਸਮੇਂ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ 65,750 ਰੁਪਏ ਦਰਜ ਕੀਤੀ ਗਈ ਹੈ। ਜੇ ਤੁਸੀਂ ਸੋਨਾ ਖਰੀਦਣ ਦੇ ਚਾਹਵਾਨ ਹੋ ਤਾਂ ਗੁੱਤੋ ਗਲਾ ਤੇ ਜ਼ਰਾ ਗੌਰ ਕਰਨਾ। ਸਭ ਤੋਂ ਪਹਿਲੀ ਗੱਲ ਕਿ ਸਰਟੀਫਾਈਡ ਸੋਨਾ ਹੀ ਖਰੀਦੋ। ਹਮੇਸ਼ਾ BIS ਦਾ ਹਾਲਮਾਰਕ ਲੱਗਿਆ ਹੋਇਆ ਸਰਟੀਫਾਈਡ ਸੋਨਾ ਹੀ ਖਰੀਦੋ। ਨਵੇਂ ਨਿਯਮਾਂ ਦੇ ਮੁਤਾਬਿਕ 1 ਅਪ੍ਰੈਲ ਤੋਂ 6 ਡਿਜਿਟ ਵਾਲੇ ਹਾਲਮਾਰਕਿੰਗ ਤੋਂ ਬਿਨਾਂ ਸੋਨਾ ਨਹੀਂ ਵਿਕੇਗਾ। ਜਿਵੇਂ ਆਧਾਰ ਕਾਰਡ ਤੇ 12 ਅੰਕਾਂ ਦਾ ਕੋਡ ਹੁੰਦਾ ਹੈ ਉਸੇ ਤਰੀਕੇ ਨਾਲ ਸੋਨੇ ਤੇ ਵੀ 6 ਅੰਕਾਂ ਦਾ ਹਾਲਮਾਰਕ ਕੋਡ ਹੁੰਦਾ ਹੈ ਔਰ AHUID ਦੇ ਵੱਲੋਂ ਨਿਰਧਾਰਿਤ ਕੀਤਾ ਗਿਆ ਹੈ ਕਿ ਇਸ ਹਾਲਮਾਰਕ ਤੋਂ ਬਿਨਾਂ ਸੋਨਾ ਨਹੀਂ ਵਿਕੇਗਾ। ਦੂਸਰੀ ਸਭ ਤੋਂ ਅਹਿਮ ਗੱਲ ਇਹ ਹੈ ਕਿ ਕੀਮਤ ਕ੍ਰੋਸ ਚੈੱਕ ਕਰੋ। ਸੋਨੇ ਦਾ ਸਹੀ ਵਜਨ ਅਤੇ ਖਰੀਦਣ ਤੋਂ ਪਹਿਲਾਂ ਉਸਦੀ ਕੀਮਤ ਜਿਹੜੀ ਹੈ ਕ੍ਰੋਸ ਚੈੱਕ ਕਰੋ ਤਾਂ ਜੋ ਤੁਹਾਨੂੰ ਸੋਨਾ ਵੇਚਣ ਦੇ ਵਿੱਚ ਕੋਈ ਦਿੱਕਤ ਨਾ ਆਵੇ। 24 ਕੈਰਟ ਸੋਨੇ ਨੂੰ ਸਭ ਤੋਂ ਵੱਧ ਸ਼ੁੱਧ ਸੋਨਾ ਮੰਨਿਆ ਗਿਆ ਹੈ ਪਰ ਇਸ ਨਾਲ ਗਹਿਣੇ ਨਹੀਂ ਬਣਦੇ ਕਿਉਂਕਿ ਉਹ ਬੇਹੱਦ ਹੀ ਮੁਲਾਇਮ ਹੁੰਦਾ ਹੈ। ਆਮ ਤੌਰ ਤੇ ਲੋਕ 22 ਕੈਰਟ ਜਾਂ ਇਸ ਤੋਂ ਘੱਟ ਕੈਰਟ ਵਾਲੇ ਸੋਨੇ ਦਾ ਇਸਤੇਮਾਲ ਕਰਦੇ ਨੇ।